हेलो, मेरा नाम चौधरी रजिंदर निजर हैगा ते मैं पंडोरी निजरां दा जट हैगा। बाणी क्रिश्चियनिटी ते रियल इस्लाम दा प्रचार करदा हैगा। जिहड़ा अज तुसीं देखिया लाहौर किदां तबाही कीती इन्हां ने ना, मारे ने लोकी। ये लाहौर ते अमृतसर, अमृतसरिए अंदर सड़िए, ये दोनों दिल दे काले हैगे ने। तदे हॉस्पिटल उत्थे बनया हरिमंदर साहब इन्हां दे बीमारां लई। साउथ इंडिया च क्यों नहीं बनया? उत्थे शर्म हैगी ते धर्म हैगा, इस करके चीज़ां होनियां। ते इहदा इलाज इहो ही हैगा कि बाणी हैगी। जिन्हें बाणी नाल नहीं प्यार कीता, उहनूं सिटिया ना, वो इदां ही मरणगे फिर। ते ये प्रतक हैगा कि उह जदों पार्टीशन बनी सी उदों 2000 आदमी आए से साढ़े पिंड ते हमला करन। जदों फादर ने दस्या कि असीं जट्टा ने मरना, तुसीं अराइयां ने, जिहड़े कौम दे लोग पैदा उही मरणगे। सिख मुसलमान नहीं हैगे, सिख नादी रूप हैगा, जिन कोई सिखिया होवे। मुसलमान भी हैगा, स्पिरिचुअल सैल्फ हैगा, जिसम नहीं हुंदा मुसलमान। ते जदों उहदे पल्ले पै गई जैलदार दे, उह कहिंदा तुसीं साढ़े हैगे मेहमान, तुहानूं कोई नुकसान नहीं पहुंचेगा। ते कोई नहीं उन्हां ने पहुंचाया फिर सानूं। ये हैगी इहदी महिमा नाम दी। ते जे नाम नहीं तुसीं इहनूं विछोड़ दित्ता ना, फिर ठोकरां खाओगे। इत्थे मैं कर लांगा सतगुरु रामदास जी दे श्लोक। हुण इहनां दे समझण लई पहलां इहनां नूं समझणा वी इहनां दी की फंक्शन की सीगी। जदों फंक्शन समझ आ जाएगी फिर श्लोक भी समझ आ जाएंगे। ये सतगुरु रामदास जी सी ना, मेरी एक ट्रिनिटी है, डिस्क्रिप्शन मिलेगी। ये सारे सतगुरुआं दे बारे दस्या हैगा। सतगुरु अंगद देव जी ने होमे भन्नी, होमे भन के उन्हां सुरती आई तो उन्होंने अमरदेव जी दे हथ फड़ाया। उन्होंने फिर जिहड़े सीगे सनमुख, उन्हां दी दुविधा भन्नी, जिहड़े गुरमुख बने वो फिर सतगुरु रामदास जी दे हथ फड़ाए। ते जिन्हां ने सतगुरु अपना छड दिता, वो फिर इत्थे चले गए, मनमुख बन गए, वो कुड़ियार बन गए। जिहड़ा कुड़ियार हैगा उहदी जिहड़ा बाणी जानदा ना, वो उहदे सारे पोश खोल दिंदा हैगा। ते वो पिटदा फिर झग मारदा हैगा, चख चख, यानी कि बोल के लोगों नूं दसन लगदा भी मैं इदां हैगा। गुरमुख नहीं बोलदा हुंदा ज्यादा, गुरमुख सहज सुभाए चलदा हैगा। ते इस करके उहनूं फिर अग लगदी हैगी। ते इस दे बारे श्लोक हैगे ने सतगुरु रामदास जी दे। ते कहिंदे वी गुरमुख, गुरमुख गुर हुंदा ढंग, मुख हुंदा मूंह, जिहड़ा ढंग नाल बोले उहनूं गुरमुख कहिंदे। अंतर शांत है, उहदे अंदर शांत हैगी। तन नाम समाए, मन तन नाम समाए, उहदे मन दे विच तन तन दे विच उहनूं फिर रहिण दी पता लग जांदा किद्दां रहीदा। जिद्दां दस्सिया ना वी उह आए सी 2000 हमला करन, जदों उन्हें कि असीं जट्टां ने मरना ते तुसीं अराइयां ने मरना, कोई दुश्मनी ते कढ लओ। कहिंदे कोई दुश्मनी सी तां दोस्त हैगे आ, ते इस करके सानूं मेहमान बनाया। नाम उहदे फिर तन दा भी हो गया, असीं आराम नाल बैठे, उहनां नूं सानूं मारिया नहीं हैगा। ते मन भी जिहड़ा हैगा उह भी शांति च आ जांदा कि उहनूं उह भटकदा नहीं फिरदा। वो कहिंदा वी आह नाम नहीं मिलदा, वी आह नहीं मिलदा, वह नहीं मिलता, ये सब कुछ मिल जाता है जे सतगुरु की तुसीं सेवा करो। तो सतगुरु तुहाडे अंदर हैगा, बाहर नहीं हैगा। ज्ञानी वो जो आप विचारे, नामो चितवे नाम पढ़े, वो नाम ही वो चेते च रखता हैगा। पैसे नहीं रखता, पैसे दी नहीं बैंक च इन्ने पैसे आ पै ने, यह नहीं वो चेते च होंदा, वो नाम होंदा चेते च। दिन रात उहदे बारे उह सोचदा हैगा, नामो पढ़े नाम ही उह पढ़दा हैगा। यानी कि आदि ग्रंथ होया जां होर किताबां होईयां, उहनां तों नाम उह हासिल करदा हैगा।
ਰਹੇ ਲਿਵ ਲਾਏ, ਉਹਦੇ ਨਾਲ ਹੀ ਪਿਆਰ ਲੱਗਾ ਰਹਿੰਦਾ ਉਹਦਾ ਅਕਾਲ ਪੁਰਖ ਨਾਲ, ਉਹਦਾ ਯਾਨੀ ਕਿ ਸੀਲਡ ਟੂ ਸਰਵ ਗੋਡ। ਨਾਮ ਪਦਾਰਥ ਪਾਇਆ ਚਿੰਤਾ ਗਈ ਬੁਲਾਏ, ਜਦੋਂ ਨਾਮ ਦਾ ਨਾਂ ਪਾ ਲਈਏ ਨਾ ਪਦਾਰਥ, ਜਿਹੜੀ ਸ਼ੱਕ ਹੁੰਦੇ ਨਾ ਸਾਰੀ, ਚਿੰਤਾ ਹੁੰਦੀ ਵੀ ਮਰ ਗਿਆ ਤਾਂ ਹੁਣ ਕੀ ਹੋਏਗਾ, ਉਹ ਕੀ ਹੋਏਗਾ, ਉਹ ਸਾਰੇ ਉੱਡ ਜਾਂਦੇ ਨੇ। ਤੁਸੀਂ ਆਰਾਮ ਨਾਲ ਆਪਣੇ ਜ਼ਿੰਦਗੀ ਗੁਜ਼ਾਰਦੇ ਆ, ਆਰਾਮ ਨਾਲ ਸੌਂਦੇ ਆ। ਜਿਹੜਾ ਮਾਇਆ ਮਗਰ ਜਾਂਦਾ ਹੈਗਾ, ਉਹ ਬੈਂਕ 'ਚ ਪੈਸੇ ਰੱਖਦਾ ਹੈਗਾ, ਫਿਰ ਉਹਨੂੰ ਸ਼ੱਕ ਹੁੰਦਾ ਵੀ ਕਿਤੇ ਬੈਂਕ ਵਾਲਾ ਕੱਢ ਨਾ ਲਵੇ, ਜਾਂ ਬੈਂਕ ਨਾ ਟੁੱਟ ਜਾਏ, ਜਾਂ ਚੋਰ ਨਾ ਆ ਜਾਏ, ਡਾਕੂ ਨਾ ਆ ਜਾਏ। ਇਹ ਮਾਇਆ ਉੱਥੇ ਹੈਗੀ ਜਿੱਥੇ ਤੁਹਾਡਾ ਦਿਲ ਹੈਗਾ, ਕੋਈ ਨਹੀਂ ਹੱਥ ਲਾਉਂਦਾ। ਸਤਿਗੁਰੇ ਮਿਲਿਆ ਨਾਮ ਉਪਜੇ, ਸਤਿਗੁਰੇ ਸੱਤ ਦਾ ਗੁਰ ਜਿਹੜਾ ਜਾਣੇ ਉਹਨੂੰ ਸਤਿਗੁਰੇ ਕਹਿੰਦੇ ਨੇ। ਸੱਤ ਹੁੰਦਾ ਅਕਾਲ ਪੁਰਖ ਦਾ ਨਾਮ, ਗੁਰ ਹੁੰਦਾ ਢੰਗ, ਲੋਜੀਕਲ ਰੀਜ਼ਨਿੰਗ, ਉਹ ਆਦਮੀ ਜਿਹੜਾ ਆਪਣੇ ਆਪ ਨੂੰ ਲੋਜੀਕਲ ਰੀਜ਼ਨ ਕਰ ਸਕੇ ਜਾਂ ਇੰਟਿਊਸ਼ਨ ਕਰ ਲੈ। ਜਿੱਦਾਂ ਦੱਸਿਆ ਨਾ ਵੀ 2000 ਆਏ ਸੀ ਜੀ ਕਿ ਜੱਟਾਂ ਨੇ ਮਰਨਾ, ਤੁਸੀਂ ਰਾਈਆਂ ਨੇ ਮਰਨਾ, ਇਹ ਲੋਜੀਕਲ ਰੀਜ਼ਨਿੰਗ ਹੋਈ। ਸਤਿਗੁਰੇ ਮਿਲਿਆ ਨਾਮ ਉਪਜੇ, ਫਿਰ ਨਾਮ ਉਪਜਾ, ਤਿਸਨਾ ਬੁੱਖ ਸਭ ਜਾਏ। ਉਸ ਆਦਮੀ ਦੀ ਤਿਸਨਾ ਹੈਗਾ, ਤ੍ਰਿਸ਼ਨਾ ਨਹੀਂ ਹੈਗਾ ਇੱਥੇ, ਤਿਸਨਾ ਉਸ ਆਦਮੀ ਦੀ ਭੁੱਖ ਸਾਰੀ ਜਾਂਦੀ ਰਹਿੰਦੀ। ਇਹਦੇ ਬਾਰੇ ਤੁੱਕ ਹੈਗੀ ਨਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾਂ ਪੁਰੀਆਂ ਪਾਰੇ, ਇਹ ਗੁਰਮੁਖਾਂ ਬਾਰੇ ਤੁੱਕ ਹੈਗੀ। ਨਾਮ ਨਾਨਕ ਨਾਮੇ ਰਤਿਆ ਨਾਮੋ ਪੱਲੇ ਜਾਏ, ਕਹਿੰਦੇ ਵੀ ਉਹਦਾ ਜਿਹੜਾ ਹੈਗਾ ਆਦਮੀ ਜਿਹੜਾ ਨਾਮ ਨਾਲ ਰਤਿਆ ਗਿਆ ਨਾ ਗੁਰਮੁਖ, ਉਹਦੇ ਪੱਲੇ ਨਾਮ ਹੀ ਜਾਂਦਾ ਹੈਗਾ, ਉਹਦੇ ਪੈਸਾ ਪੂਸਾ ਨਹੀਂ ਉਹਨੂੰ ਚਾਹੀਦਾ ਹੈਗਾ, ਉਹਦੇ ਪੱਲੇ ਨਾਮ ਅਕਾਲ ਪੁਰਖ ਦੇ ਘਰ ਫਿਰ ਜਾਂਦਾ ਹੈਗਾ। ਇਹ ਨਾਮ ਜਿਹੜਾ ਉਹ ਅਕਾਲ ਪੁਰਖ ਖੁਸ਼ ਹੁੰਦਾ ਹੈ ਦੇਖ ਕੇ। ਸਤਿਪੁਰਖ ਜੇ ਮਾਰਿਆ, ਸਤਿਪੁਰਖ ਜੇ ਮਾਰਿਆ ਬ੍ਰਹਮ ਬਰਮਾਇਆ ਘਰ ਛੋੜ ਗਿਆ। ਉਹ ਆਦਮੀ ਜਿਹੜਾ ਹੈਗਾ ਨਾ ਕਿ ਜਿਹਨੇ ਆਪਣਾ ਸਤਿਗੁਰ ਮਾਰਿਆ, ਜਿਹਨੇ ਅੰਦਰ ਜਦੋਂ ਕਿਸੇ ਨਾਲ ਬੇਈਮਾਨੀ ਕਰਦੇ ਆ, ਤੁਸੀਂ ਅੰਦਰੋਂ ਆਵਾਜ਼ ਆਉਂਦੀ ਵੀ ਗਲਤ ਕਰ ਰਿਹਾ, ਕਿਸੇ ਦਾ ਹੱਕ ਖੋ ਰਿਹਾ ਜਾਂ ਇੱਦਾਂ, ਉਹ ਕਹਿੰਦਾ ਨਹੀਂ ਚੱਲੇਗਾ। ਉਹਨੇ ਜਿਹੜਾ ਸਤਿਗੁਰ ਮਾਰਿਆ, ਸੱਚ ਦਾ ਗੁਰ ਜਿਹਨੇ ਨਿੰਨਾ ਸਿੱਖਿਆ ਉਹਨੂੰ ਨਹੀਂ ਅਪਣਾਇਆ, ਉਹ ਫਿਰ ਜਿਹੜਾ ਹੈਗਾ ਉਹ ਨਾਮ ਨਹੀਂ ਪਾਉਂਦਾ, ਨਾਮ ਨਹੀਂ ਪਾਉਂਦਾ ਤੇ ਫਿਰ ਘਰ ਛੱਡ ਕੇ ਕਹਿੰਦਾ ਵੀ ਮੈਂ ਉਹ ਫਲਾਨਾ ਸੰਤ ਹੈਗਾ ਉਹਦੇ ਕੋਲ ਜਾਵਾਂ, ਉਹ ਫਲਾਨਾ ਸੰਤ ਹੈਗਾ ਉਹਦੇ ਕੋਲ ਜਾਵਾਂ, ਉਹਨਾਂ ਕੋਲ ਨਾਮ ਨਹੀਂ ਹੁੰਦਾ। ਨਾਮ ਤਾਂ ਤੁਹਾਡੇ ਇੱਥੋਂ ਹੈਗਾ, ਅੰਦਰ ਨਿਕਲਣਾ ਹੈਗਾ, ਘਰੇ ਬੈਠਿਆ ਨਿਕਲਣਾ ਹੈਗਾ। ਸਤਿਗੁਰ ਪੁਰਖ ਜੇ ਮਾਰਿਆ, ਜੇ ਉਹ ਸਤਿਪੁਰਖ ਦਾ ਪੁਰਖ ਜਿਹੜਾ ਨਾ, ਉਹ ਤੁਸੀਂ ਕਦਰ ਨਹੀਂ ਕੀਤੀ, ਲੋਜੀਕਲ ਰੀਜ਼ਨਿੰਗ ਦੀ ਕਦਰ ਨਹੀਂ ਕੀਤੀ, ਬ੍ਰਹਮ ਬਰਮਾਇਆ ਘਰ ਛੋੜ ਗਿਆ। ਫਿਰ ਉਹ ਘਰ ਛੋੜ ਕੇ ਜਾਂਦੇ ਨੇ, ਉਹ ਰਾਧਾ ਸਵਾਮੀ ਕੋਲ ਜਾਂਦੇ ਆ, ਫਲਾਨੇ ਕੋਲ। ਰਾਧਾ ਸਵਾਮੀ ਤਾਂ ਆਪ ਹੀ ਹੈਗਾ ਉਹ ਐਂਟੀ ਕ੍ਰਾਈਸਟ, ਉਹ ਤੁਹਾਡੇ ਹਿਸਾਬ ਕਿਤਾਬ ਦੇ ਸਕਦਾ ਅਕਾਲ ਪੁਰਖ ਨੂੰ, ਨਾਮ ਦਿੰਦਾ ਜੀ ਕੰਨ ਕਾਨੀ 'ਚ ਨਾਮ ਦਿੰਦਾ, ਫੂਕ ਮਾਰਦਾ ਹੈਗਾ, ਉਹ ਨਾਮ ਉਹਦੇ ਤੋਂ ਮਿਲਦਾ ਕਿ ਅਕਾਲ ਪੁਰਖ ਤੋਂ ਮਿਲਦਾ। ਉਸ ਪਿੱਛੇ ਵੱਜੇ ਫੱਕੜੀ, ਉਸ ਪਿੱਛੇ ਵੱਜੇ ਫੱਕੜੀ ਕਾਲਾ ਆਗੇ ਬਿਆ। ਉਹ ਜਿਹੜਾ ਆਦਮੀ ਹੈਗਾ ਉਹਦੇ ਪਿੱਛੇ ਹੈਗਾ, ਫਿਰ ਫੱਕੜੀ ਉਹਦਾ ਉਹਨੂੰ ਬਥੇਰੇ ਉਹਨੂੰ ਚਿੰਤਾ ਲੱਗਦੀ ਗੀ। ਫੱਕੜੀ ਕੀ ਉੱਥੇ ਲਿਖਦੀ ਆ, ਫੱਕੜੀ ਹੁੰਦਾ ਫਾਕਾ, ਫਾਕਾ ਹੁੰਦਾ ਖਾਲੀ, ਉਹਦੇ ਖਾਲੀ ਢੋਲ ਜਿੱਦਾਂ ਥੋਥਾ ਚਨਾ ਵੱਜੇ ਗਨਾ, ਉਹ ਵੱਜਦਾ ਹੈਗਾ ਫਿਰ ਥੋਥਾ ਚਨਾ ਜਿੱਦਾਂ ਵੱਜਦਾ ਨਾ, ਉੱਦਾਂ ਉਹ ਫਿਰ ਬੋਲਦਾ ਹੈਗਾ। ਮਹਾਂ ਮੋਹ ਕਾਲਾ ਅੱਗੇ ਪਿਆ, ਜਿਹੜਾ ਮੂੰਹ ਹੈਗਾ ਉਹਦਾ ਕਾਲਾ ਅੱਗੇ ਜਾਂਦਾ ਹੈਗਾ ਅਕਾਲ ਪੁਰਖ ਦੇ ਦਰਗਾਹ 'ਚ। ਉਸ ਅਰਲ ਪਰਲ ਮੋਹੇ ਨਿਕਲੇ, ਮੂਹੇ ਨਿਕਲੇ, ਉਹ ਜਦੋਂ ਬੋਲਦਾ ਹੈਗਾ ਆਲ ਪਤਾਲ ਬੋਲਦਾ ਹੈਗਾ, ਕੋਈ ਸਿੱਧੀ ਨਹੀਂ ਗੱਲ ਕਰਦਾ, ਕਿਉਂ ਸਤਿਗੁਰ ਦੇ ਬਿਨਾਂ ਹਰ ਇੱਕ ਚੱਖ ਮਾਰਦਾ ਹੈਗਾ, ਉਹ ਚੱਖ ਮਾਰਦਾ ਹੈਗਾ। ਨਿਕਲੇ ਨਿਤ ਜੱਗ ਸੁੱਟਦਾ ਮੋਇਆ, ਉਹ ਹਮੇਸ਼ਾ ਬਕਵਾਸ ਕਰਦਾ ਹੀ ਮਰ ਜਾਂਦਾ ਹੈਗਾ। ਜਿੱਦਾਂ ਆ ਜਾਂਦੇ ਨਾ ਗੁਰਦੁਆਰੇ 'ਚ ਸਿੱਖ ਕੌਮ ਦਾ ਪ੍ਰਚਾਰ ਕਰਨ ਲੱਗ ਪੈਂਦੇ, ਵੀ ਸਿੱਖ ਦਾ ਪੰਥ ਹੈਗਾ, ਉਹਨਾਂ ਨੂੰ ਤੁਸੀਂ ਦੇਖਿਆ ਜੇ ਕਿੱਦਾਂ ਚੱਖ ਮਾਰਦੇ ਹੋ, ਉਹਨਾਂ ਉਹ ਚੱਗ ਹੈਗੀ ਜਿਹਨਾਂ ਕੂੜ ਬੋਲਦੇ ਨੇ, ਅਤੇ ਕੂੜ ਬੋਲ ਬੋਲ ਕੇ ਨਾ ਲੋਕਾਂ ਨੂੰ ਬਕਵਾਸ ਕਰੀ ਜਾਂਦੇ ਨੇ,
ਉਹ ਕਿਸੇ ਪੱਲੇ ਨਹੀਂ ਪੈਂਦੀ। ਜੇ ਕੋਈ ਗੁਰਮੁਖ ਹੋਵੇ ਤਾਂ ਉਹਨੂੰ ਕਹੇ ਵੀ ਆਲ ਪਤਾਲ ਬੋਲੀ ਜਾਂਦਾ ਹੈਗਾ, ਉਹ ਜਿਹੜੇ ਬੈਠੇ ਨੇ ਸੁਣਦੇ ਨੇ, ਉਹਨਾਂ ਨੂੰ ਸਿੱਧਾ ਪਤਾ ਵੀ ਮੇਰੀ ਕੌਮ ਜੱਟ ਹੈਗੀ। ਜੇ ਆਪਣੀ ਕੌਮ ਸਿੱਖ ਬਣਾ ਲਵਾਂ ਤਾਂ ਆਪਣੇ ਜੱਟ ਪਿਓ ਨੂੰ ਜਵਾਬ ਦਿੱਤਾ, ਦੋ ਕੌਮਾਂ ਤਾਂ ਨਹੀਂ ਨਾ ਹੋ ਸਕਦੀਆਂ। ਜਵਾਬ ਦੇ ਕੇ ਮੈਂ ਉਹ ਹਰਾਮੀ ਬੰਦਾ ਜਿਹੜਾ ਕੰਜਰੀ ਦੇ ਪੇੜ 'ਚ ਪੈਦਾ ਹੁੰਦਾ, ਉਹਨੂੰ ਤਾਂ ਪਤਾ ਨਹੀਂ ਪਿਓ ਦਾ, ਮੈਨੂੰ ਤਾਂ ਪਤਾ ਨਿੱਜਰ ਹੈਗਾ ਮੈਂ। ਜੇ ਮੈਂ ਸਿੱਖ ਅਪਣਾ ਲਵਾਂ ਤਾਂ ਆਪਣੀ ਕੌਮ ਛੱਡ ਕੇ ਮੈਂ ਅਸਲ ਅਵਲ ਨੰਬਰ ਦਾ ਹਰਾਮੀ ਬੰਦਾ। ਇਹਨੂੰ ਕਹਿੰਦੇ ਸੁਪਰ ਬਾਸਟਰਡ ਫਨੈਟਿਕ ਡੈਵੋਟ। ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਭ ਕਰਨ ਤੇ ਫਿਰ ਮੈਂ ਅਸਲ ਗਧਾ ਬੰਦਾ। ਕਿਆ ਹੋਵੇ ਕਿਸੇ ਹੀ ਦੇ ਕੀਤੇ ਜਾਂ ਦੁਰ ਕਿਰਤ, ਉਸ ਦਾ ਇਹੋ ਜਿਹਾ ਪਾਇਆ। ਕਿਆ ਹੋਵੇ ਕਿਸੇ ਕਿਸੇ ਦਾ ਕੀ, ਕਿਸੇ ਨੇ ਕੀ ਕਰਨਾ ਹੈਗਾ, ਉਹਦਾ ਅਕਾਲ ਪੁਰਖ ਨੇ ਧੁਰ ਤੋਂ ਹੀ ਏਦਾਂ ਦੀ ਉਹਦੀ ਵਿਧ ਬਣਾਈ ਹੈਗੀ, ਯਾਨੀ ਕਿ ਉਹ ਪਹਿਲਾਂ ਹੀ ਉਹਨੂੰ ਮਨਮੁੱਖ ਬਣਾ ਦਿੱਤਾ ਅਤੇ ਉਹਦੇ ਪੈਸੇ ਵੱਲ ਉਹਦੀ ਚਲੀ ਗਈ ਸਾਰੀ ਅਕਲ। ਯਾਨੀ ਕਿ ਝੱਖ ਮਾਰ ਕੇ ਤਾਂ ਲੋਕਾਂ ਨੂੰ ਨਾ ਉਹਨਾਂ ਨੇ ਉਹਨਾਂ ਨੂੰ ਉਹਨਾਂ ਦੇ ਭਰਮਾਉਣਾ ਵੀ ਮੈਂ ਬੜਾ ਬੋਲਦਾ ਹੈਗਾ, ਜਿੰਨਾ ਗੁਰਮੁਖ ਜਿਹੜਾ ਉਹ ਨਹੀਂ ਬੋਲਦਾ ਹੈਗਾ। ਗੁਰਮੁਖ ਆਪਣੇ ਬੜੀ ਸਹਿਜ ਨਾਲ ਗੱਲ ਕਰਦਾ ਹੈਗਾ ਅਤੇ ਉਹ ਭਟਕਦਾ ਨਹੀਂ ਹੈਗਾ, ਇਹ ਭਟਕਦੇ ਹੈਗੇ ਨੇ, ਚੱਖ ਮਾਰਦੇ ਨੇ। ਜਿੱਥੇ ਉਹ ਜਾਏ ਤਿੱਥੇ ਉਹ ਝੂਠਾ ਕੂੜ ਬੋਲੇ ਕਿਸੇ ਨਾ ਪਾਵੇ। ਜਿੱਥੇ ਉਹ ਜਾਂਦਾ ਹੈਗਾ ਉੱਥੇ ਝੂਠਾ ਹੈਗਾ ਅਤੇ ਕੂੜ, ਕੂੜ ਹੁੰਦਾ ਜਿਹੜਾ ਲਤੀਫ ਝੂਠ ਹੁੰਦਾ ਉਹਨੂੰ ਕੂੜ ਕਹਿੰਦੇ ਨੇ। ਜਿੱਦਾਂ ਹੈਗਾ ਨਾ 1984 'ਚ ਕਹਿੰਦੇ ਨਾ ਇੰਨੇ 'ਚ ਹੀ ਸਿੱਖ ਮਰ ਗਿਆ, ਇਹ ਕੂੜ ਹੈਗਾ। ਉਹਨਾਂ ਨੂੰ ਪੁੱਛੇ ਵੀ ਸਿੱਖ ਜੰਮਿਆ ਕਦੋਂ ਸੀ ਜਿਹੜਾ ਮਰ ਗਿਆ, ਮੈਂ ਤਾਂ ਜੱਟ ਜੰਮਿਆ, ਕੋਈ ਤਰਖਾਣ, ਕੋਈ ਲੁਹਾਰ, ਕੋਈ ਅਰੋੜਾ, ਕੋਈ ਖੱਤਰੀ, ਇਹ ਜੰਮੇ ਨੇ, ਇਹਨਾਂ ਹੀ ਨਹੀਂ ਮਰਨਾ। ਸਿੱਖ ਕਿੱਧਰੋਂ ਮਰ ਜਾਏਗਾ, ਸਿੱਖ ਤਾਂ ਨਾਦੀ ਰੂਪ ਹੈਗਾ, ਬਿੰਦੀ ਰੂਪ ਨਹੀਂ ਹੈਗਾ, ਆਹ ਬਿੰਦੀ ਰੂਪ ਹੈਗਾ, ਇਹ ਜੰਮਿਆ ਇਹ ਮਰੇਗਾ। ਉਹ ਫਿਰ ਕੂੜ ਬੋਲਦੇ ਨੇ, ਜਿੱਦਾਂ ਆ ਕੇ ਗੁਰਦੁਆਰੇ 'ਚ ਸਿੱਖ ਕੌਮ ਕਹਿ ਜਾਂਦੇ ਨੇ, ਕੂੜ ਬੋਲਦੇ ਨੇ। ਕੂੜ ਮਿੱਠਾ ਹੁੰਦਾ ਅਤੇ ਉਹ ਜਿਹੜੇ ਸੁੱਟਦੇ ਨੇ ਉਹ ਬੜੇ ਖੁਸ਼ ਹੁੰਦੇ ਵੀ ਇਹ ਜੇ ਸੱਤ ਬੋਲੋ ਨਾ, ਜਿੱਦਾਂ ਮੈਂ ਗੁਰਦੁਆਰੇ ਜਾਣਾ ਸੱਤ ਬੋਲਦਾ ਅਤੇ ਕਹਿੰਦਾ ਇਹ ਬੜਾ ਕੌੜਾ ਬੋਲਦਾ ਹੈਗਾ ਅਤੇ ਕੋਈ ਸੁਣ ਕੇ ਰਾਜੀ ਨਹੀਂ। ਮੈਂ ਵੀ ਕਹਿੰਦਾ ਮੈਂ ਤੁਹਾਡੇ ਮੂਹਰੇ ਕਿਉਂ, ਜੇ ਅਕਾਲ ਪੁਰਖ ਤੋਂ ਮਿਲਣਾ ਨਾ ਮੈਨੂੰ ਕੀ ਜ਼ਰੂਰਤ ਹੈਗੀ ਤੁਹਾਨੂੰ ਤੁਹਾਡਾ ਸਿਰ ਖਾਣ ਲਈ। ਵੇਖੇ ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ, ਉਹਨਾਂ ਵੱਡੇ ਵੇਖੋ ਵੀ ਉਹਨਾਂ ਜਿਹੜੀ ਵਡਿਆਈ ਗਈ ਹਰ ਦੇ ਸੰਤਾਂ ਦੀ ਸੁਆਮੀ, ਆਪਣੇ ਕੀ ਜੈਸੇ ਜੈਸਾ ਕੋਈ ਕਰੇ ਤੈਸਾ ਕੋਈ ਪਾਵੇ, ਜੈਸਾ ਦਾ ਜਿੱਦਾਂ ਕਰੇਗਾ ਜੋ ਬੀਜੇਗਾ ਉਸ ਵੱਢੇਗਾ। ਜੇ ਤੁਸੀਂ ਬੁਰੇ ਕੰਮ ਕਰੋਗੇ ਤਾਂ ਨਤੀਜਾ ਬੁਰਾ ਨਿਕਲੂਗਾ, ਜੇ ਚੰਗੇ ਕਰੋਗੇ ਤਾਂ ਚੰਗਾ ਨਿਕਲੂਗਾ। ਇਹ ਬ੍ਰਹਮ ਵਿਚਾਰ ਹੋਵੇ ਦਰ ਸਾਚੇ, ਇਹ ਜਿਹੜਾ ਬ੍ਰਹਮ ਵਿਚਾਰ ਹੈਗਾ ਨਾ ਅੱਜ ਦੁਨੀਆਂ 'ਚ ਕੀ ਹੋ ਰਿਹਾ, ਇਹ ਜਿਹੜਾ ਬ੍ਰਹਮ ਹੈਗਾ ਨਾ ਦੁਨੀਆਂ 'ਚ, ਇਹ ਬ੍ਰਹਮ ਜਿਹੜਾ ਨਜ਼ਰ ਆਉਂਦਾ ਹੈਗਾ, ਜੋ ਤੁਹਾਨੂੰ ਨਜ਼ਰ ਆਉਂਦਾ ਨਾ। ਆਹ ਹੁਣ ਇੱਥੇ ਅੱਜ ਲਾਹੌਰ 'ਚ ਉਹਨਾਂ ਨੇ ਇੱਕ ਬੰਬ ਨਾਲ ਮਾਰ ਦਿੱਤੇ, ਕਿੰਨੇ ਹੀ ਸਾਰੇ ਆਦਮੀ ਮਾਰ ਦਿੱਤੇ। ਉਹਨਾਂ ਨੂੰ ਕਿਹਾ ਵੀ ਕ੍ਰਿਸਚੀਅਨ ਹੈਗੇ ਆ ਤੁਸੀਂ, ਹੁਣ ਉਹ ਕ੍ਰਿਸਚੀਅਨ ਅਤੇ ਮੁਸਲਿਮ ਬਣੇ ਨਾ ਜਿਸਮ ਦੇ, ਜਦੋਂ ਕ੍ਰਿਸਚੀਅਨ ਅਤੇ ਮੁਸਲਿਮ ਜਿਸਮ ਦੇ ਬਣ ਜਾਏ ਨਾ ਉਹਨਾਂ ਨੂੰ ਕਹੀਦਾ ਸੁਪਰ ਬਾਸਟਰਡ। ਉਹਨਾਂ ਨੂੰ ਟੇਅਰਸ ਕਹਿੰਦੇ ਇਹ ਬਾਈਬਲ ਵਿੱਚ, ਟੇਅਰਸ ਮਾਥਿਊ 13:24-30 'ਚ ਲਿਖਿਆ ਜੋ ਹੋ ਰਿਹਾ, ਅਤੇ ਉਹਨਾਂ ਨੂੰ ਟੇਅਰਸ ਕਹਿੰਦੇ ਨੇ ਹਰਾਮੀ। ਉਹ ਇੱਕ ਦੂਜੇ ਨੂੰ ਮਾਰਨਗੇ, ਜੇ ਕੋਈ ਪਿਓ ਦਾ ਹੋਊਗਾ ਨਾ ਹਲਾਲ ਦਾ, ਉਹ ਸੋਚੂਗਾ ਜਿੱਦਾਂ ਅਸੀਂ ਉਹਨੂੰ ਕਿਹਾ ਸੀ ਨਾ ਰਾਈਆਂ ਨੂੰ, ਅਸੀਂ ਜੱਟਾਂ ਨੇ ਮਰਨਾ ਤੁਸੀਂ ਰਾਈਆਂ ਨੇ, ਉਹ ਹਲਾਲ ਦੇ ਸੀਗੇ। ਉਹਨੇ ਸੋਚਿਆ, ਸੋਚ ਕੇ ਕਹਿੰਦਾ ਤੁਸੀਂ ਤਾਂ ਆਪਾਂ ਦੋਸਤ ਹੈਗੇ ਹਾਂ, ਉਹ ਸਾਡੇ 'ਚ ਮੁਹੱਬਤ ਪੈ ਗਈ। ਇਹ ਹੈਗੇ ਨੇ ਕ੍ਰਿਸਚੀਅਨ ਅਤੇ ਮੁਸਲਿਮ ਬਣੇ ਹੋਏ ਨੇ, ਜਿਹਨਾਂ ਨੂੰ ਪਤਾ ਹੈਗਾ ਵੀ ਇਹ ਕ੍ਰਿਸਚੀਅਨ ਜਿਹੜਾ ਹੁੰਦਾ ਸਪਿਰਚੁਅਲ ਸੈਲਫ ਹੈਗਾ, ਜਿਸਮ ਦਾ ਨਹੀਂ ਹੈਗਾ, ਫਿਰ ਵੀ ਇਹ ਆਪਣੇ ਆਪ ਨੂੰ ਵੀ ਕ੍ਰਿਸਚੀਅਨ ਬਣਾਂਗੇ। ਮੈਂ ਉੱਥੇ ਜਾਂਦਾ ਆਪਣੇ ਜਰਮਨੀ ਕਿਰਚਨ ਟਾਗ ਜਾਈਦਾ, ਉੱਥੇ ਆ ਜਾਂਦੇ ਨੇ ਇਹ ਪਾਕਿਸਤਾਨ ਤੋਂ ਵੀ ਆਪਣੇ ਪਾ ਕੇ ਡੋਗ ਕੋਲਰ ਵਗੈਰਾ, ਉਹਨਾਂ ਜਦੋਂ ਦੱਸੀਦਾ ਵੀ ਇਹ ਡੋਗ ਕੋਲਰ ਵਗੈਰਾ ਪਾਏ ਇਹ ਕ੍ਰਿਸਚੀਅਨ ਬਣੇ, ਤੁਸੀਂ ਜਿਸਮ ਦੇ ਤੁਸੀਂ ਮਰੋਗੇ,
ਤੇ ਅੱਗੇ ਮਖੌਲ ਕਰਦੇ ਨੇ ਵੀ ਹਾਂ ਮਰਾਂਗੇ ਅਸੀਂ, ਤੇ ਕਹੀਦਾ ਵੀ ਉਹਨਾਂ ਨੂੰ ਤੁਸੀਂ ਆਪਣੀ ਜਾਤ ਨਾ ਛੁਪਾਓ। ਹਾਂ ਜਾਤ ਤਾਂ ਸਾਡੇ ਨੀ, ਉਹ ਹੈ ਹੀ ਨਹੀਂ ਕ੍ਰਿਸਚੈਨਿਟੀ 'ਚ, ਇੱਦਾਂ ਹੀ ਸਿੱਖਾਂ ਲਈ ਕਹਿ ਦਿੰਦੇ ਜੀ। ਜਾਤ ਪਾਤ ਤਾਂ ਗੁਰੂਆਂ ਨੇ ਉਡਾ ਦਿੱਤੀ, ਗੁਰੂ ਤਾਂ ਕੋਈ ਵੀ ਨਹੀਂ ਸੀਗਾ, ਸਤਿਗੁਰੂ ਸੀਗੇ ਉਹ, ਨਾਨਕ ਦੇਵ ਜੀ ਸਤਿਗੁਰੂ ਸਨ। ਗੁਰੂ ਹੁੰਦਾ ਜਿਹੜਾ ਮੋਰਲ ਸਿਕਸ਼ਾ ਦੇਵੇ, ਉਹ ਤਾਂ ਮਨ ਨੂੰ ਦਿੰਦੇ ਸੀ, ਉਹ ਤਾਂ ਸਤਿਗੁਰੂ ਸੀ। ਜਿਹਨੂੰ ਇਹ ਨਹੀਂ ਪਤਾ ਵੀ ਉਹ ਸਤਿਗੁਰੂ ਸੀ, ਉਹਨੇ ਅਲਫ ਨੇ ਹੁੰਦੀ ਬੇ ਕਿਧਰੋਂ ਸਿੱਖ ਜੂਗਾ। ਇਸ ਕਰਕੇ ਲੋਕੀ ਮਰਨਗੇ, ਕਿਉਂ ਬਗੈਰ ਨਾਮ ਦੇ ਤੁਹਾਡਾ ਨਾ ਤੁਸੀਂ ਹਿਫਾਜ਼ਤ ਇੱਥੇ ਰਹਿ ਸਕਦੇ ਆ, ਤੇ ਨਾ ਹੀ ਤੁਹਾਡੀ ਹਿਫਾਜ਼ਤ ਹੈਗੀ ਕੋਈ, ਨਾ ਹੀ ਤੁਹਾਡੇ ਮਨ ਨੂੰ ਕੋਈ ਚੈਨ ਹੋਏਗਾ। ਇਹ ਬ੍ਰਹਮ ਵਿਚਾਰ ਹੋਵੇ ਦਰ ਸਾਚੇ, ਉਹਦੇ ਦਰ ਦੇ ਸਾਚੇ ਮੋਹਰੇ ਬ੍ਰਹਮ ਵਿਚਾਰ ਹੁੰਦਾ। ਅੱਗੇ ਅੱਗੋ ਦੇ ਜਨ ਨਾਨਕ ਆਖ ਸੁਣਾਵੇ, ਅੱਗੋ ਦੇ ਜਨ ਆਖ ਸੁਣਾਵੇ। ਜਨ ਹੁੰਦਾ ਪੁੱਤਰ, ਅਕਾਲ ਪੁਰਖ ਦੇ ਪੁੱਤਰ, ਜਿਹੜਾ ਜਨ ਹੈਗਾ ਨਾਨਕ, ਅਕਾਲ ਪੁਰਖ ਦਾ ਪੁੱਤਰ ਨਾਨਕ ਅੱਗੇ ਆਖ ਕੇ ਸੁਣਾਉਂਦਾ ਵੀ ਆਹ ਗੱਲ ਹੈਗੀ, ਅੱਗੇ ਤੁਹਾਡੀ ਮਰਜ਼ੀ ਹੈ। ਪ੍ਰਚਾਰ ਕਰੀਦਾ, ਪ੍ਰਚਾਰ ਵਿੱਚ ਤੁਸੀਂ ਅਗਲੇ ਤੇ ਰੋਬ ਨਹੀਂ ਪਾ ਸਕਦੇ ਵੀ ਆਹ ਕਰ ਉਹ ਕਰ, ਇਹ ਸ਼ਰੀਆ ਨਹੀਂ ਹੈਗੀ। ਇਹ ਹੈਗਾ ਬੀ ਸਿੱਟਣਾ ਨਾਮ ਦਾ, ਜਿਹਦੇ ਮਨ ਜਿਹੜੇ ਮਨ ਵਿੱਚ ਵੱਸ ਗਿਆ, ਜਿਹਦੇ ਚੋਗ ਵਿੱਚ ਹੈਗਾ ਉਹ ਚੁਗ ਲਏਗਾ, ਜਿਹਦੇ 'ਚ ਨਹੀਂ ਹੈਗਾ ਉਹ, ਜਿੱਦਾਂ ਉਹ ਲਿਖਿਆ ਵੀ ਸਤਿਗੁਰੂ ਦੇ ਬਿਨਾਂ ਤਾਂ ਤੁਸੀਂ ਭੁੱਲੇ ਫਿਰੋਗੇ ਤੇ ਆਪਣਾ ਘਰ ਬਾਰ ਵੀ ਛੱਡ ਕੇ ਤੁਰ ਪੈਂਦੇ ਵੀ ਕਿਤੇ ਹੋਰ ਲੱਭੂਗਾ। ਇਹ ਲੱਭਣਾ ਇੱਥੋਂ ਅੰਦਰ ਹੀ ਹੈਗਾ, ਬਾਹਰੋਂ ਕਿੱਥੇ ਹੈਗਾ। ਤੇ ਇਸ ਕਰਕੇ ਮੈਂ ਦੂਜੀ ਇਹ ਚੀਜ਼ ਕਰਾਂਗਾ, ਬਾਕੀ ਦੀ ਲੰਬਾ ਹੋ ਜਾਣਾ।